ਐਤਕੀ ਨਾ ਦੇਖ ਕੇ ਪਾ ਲਈ ਸਾਰੇ ਸੂਟ। ਪਿਛਲੀ ਵਾਰ ਦੋ ਸੂਟ ਤੇਰੇ ਤਾਰ ਤੇ ਭੁੱਲ ਗਏ ਸੀ ਤੂੰ। ਲੈ ਫੇਰ ਕੀ ਹੋ ਗਿਆ ਬੇਬੇ ਜੇ ਇੱਥੇ ਰਹਿ ਗਈ ਸੀ। ਇਹ ਵੀ ਤਾਂ ਮੇਰਾ ਘਰ ਹੈ, ਇਹ ਕਿਹੜਾ ਬੇਗਾਨਾ ਘਰ ਹੈ। ਹੁਣ ਇਹ ਤੇਰਾ ਘਰ ਨਹੀਂ ਮੇਰਾ ਘਰ ਹੈ। ਤੈਨੂੰ ਤਾਂ ਵਿਆਹ ਕਰਕੇ ਕੱਟਤਾ ਇਸ ਘਰ ਤੋਂ ਤੇ ਹੁਣ ਤੂੰ ਮਹਿਮਾਨ ਬਣ ਕੇ ਆ ਕਰੇਗੀ ਇਸ ਘਰ 'ਚ। कोई ना तेरे पेपर हो लैन दे फिर तेरे वास्ते भी कोई रिश्ता लग के तेनू भी कढ़ देना इस घर चो। मैं नहीं हले ब्याह कराऊंगी, मैं तो अपनी पढ़ाई पूरी करके जॉब करनी है ते अपनी लाइफ सेट कराने के बाद ही ब्याह कराऊंगी। मैं भी ना पहला ऐ कहंदी हुंदी सी पर जदों संजोग काले पैंदे ने तां फिर की पता लगदा कदों हो जांदा ब्याह। राणो जदों तेरा ब्याह करता सी तां मेरे कोले निक्की हैगी सी ते जदों निक्की दा भी ब्याह करता ते मैं तां जमी कल्ली रह जाऊंगी ते मैनू ये घर बड़ बड़ खाऊगा। कोई ना बेबे अपा तेरे वास्ते भी कोई वधिया जा रिश्ता लब लांगे कोई चंगा जा बुड्ढा। जा नहीं कामले की बोलन लगी जमी नहीं वेख दी। बेबे हले तो इनू गल्ला आउंदियां ने गियां कोई सोच फिक्र जो नहीं हैगा जदों कबीलदारी च पऊ फिर पता लगू इनू। कदे कदे तो सचमुच मन डोल जांदा गा पर की करा धीआं नू घरे रख भी नहीं सकदी। पर सच ही कहा है किसी ने धीआं दी मां राणी बड़ेपे भर दी पाणी। बेबे तू टेंशन ना ले मैं किते नहीं जांदी मैं इत्थे रहांगी तेरे कोल। बेबे मैनू तां सोहरे जाना ही पैणा पर तेनू छड्ड के जाण दा ना जी नहीं करदा मेरा। चल चल इह तां तू उपरों उपरों बोलदी है तेरा तां मन उत्थे ही लगदा है तां ही तां छेछे महीने बाद गेड़ा लाउण आउंदी है। की करां उत्थे भी तां रहणा ही है हुण जी लगे ना लगे। ओहो मैं तो तुहाड़ी गल्लां च लेट ही होगी कॉलेज दा टाइम हो गया नाले पैणे मेरे आउण तक जाई ना। बेबे चंगा मैं चलदी आं। हाँ हाँ लंघ जा लेट हो गई है तू पहले ही। हाँ जी दोस्तों वीडियो एंड तक जरूर देखियो वीडियो अपनी हले खत्म नहीं हुई ते उस तो पहला मैं तुहानू बहुत वधिया ते घट वस्त्र वाले क्लॉथ दे बारे दसण जा रहा हां। यह हुडीज टाइप टी शर्ट इस दे नाल तुहानू किसी भी कोई मास्क लैण दी लोड़ नहीं पवेगी। इस दे नाल मास्क अटैच है इसका प्राइस है 421 रुपीज। यह है रेड प्रिंटर शर्ट 649 रुपीज की। यह है येलो सॉलिड कैजुअल कवर्ड हेम शर्ट 499 रुपीज की। यह है ब्लू स्लिम फिट जीन एंड ब्लैक स्लिम फिट जीन एक कॉम्बो पैक तो 999 रुपीज मिलेगा। इन्हों का स्टफ भी बहुत ज़्यादा वधिया है ये 100% कॉटन है। इन्हों पहन के बहुत ज़्यादा कंफर्ट महसूस होंगे। इन्हों तुसी ब्याह शादियां पार्टियां हर जगह पर पाके जा सकते हो। यह स्टार पॉलिसी के नाल कैश ऑन डिलीवरी फ्री डिलीवरी ते 5 डे इजी रिटर्नेबल होणगे। इस साइट के प्राइस होर साइटां के मुकाबले बहुत ही ज़्यादा घट ने ते मार्केट के रेट तो भी कितने ज़्यादा घट रेट से मिलने। हाँ जी दोस्तों फिर देर किस गल की हुणे अपने डिस्क्रिप्शन के जाओ तो उत्थे दिते मेरा लिंक से क्लिक करके अपने मनपसंद के कपड़े बहुत घट वस्ट के हुणी ऑर्डर करो। मैं भी हूँ तू भी है आमने सामने।
अज तो सर खाता ज्योग्राफी वाली मैडम ने, सारा दिन पटवारियों वांगू जरीब चकाई फिरती है, बाली बोरिंग है। यार मेरा तो ज्योग्राफी फेवरेट सब्जेक्ट है, नाले यार सर्वे करना तो इतना इंटरेस्टिंग काम है यार। इंटरेस्टिंग ओ मैंने सब तो ज्यादा बोरिंग लगता है। और तेरा कादे से इंटरेस्ट है फिर? मेरा इंटरेस्ट है तेरे से तो, बस मैं सारी दिन तेरे नाल गल्ला कर दी रहा। अच्छा आपा इथे गल्ला करनी आंदे पढ़ना आने आ तो मेरे कोल बैठी की करता है, जा जाके पढ़ ले ते लेक्चर ला। ओ ले मैं कड़ा लेक्चर मिस कीता, मेरा लेक्चर तो फ्री है, वैसे भी मेरा पढ़ाई ते पूरा फोकस है, यट ने आईलेट्स करके ना कनेडा जाना, कनेडा पढ़नी है पंजाबी मीडियम च ज्योग्राफी आ ते सुपने आईलेट्स ते। अच्छा तैनू की लगदा मैं आईलेट्स नहीं कर सकदा? तैनू लगदा नहीं, मैनू 100% श्योरिटी है तू आईलेट्स नहीं कर सकदा। ले फिर की है, आईलेट्स वाली कुड़ी दा रिश्ता लेके बाहर चला जाऊंगा, ओ फिर तो होर भी मौजा हो जाणगीआं, ओ पढ़िया करूगी ते यट काम करिया करूगा। ले तेरी कादी मौजा, मौजा तो कुड़ी दीआं होणगीआं, ओ तो बाहर जाके पढ़ूगी, नाले तू तू तो दिहाड़ियाँ करेगा, वो भी अंग्रेजों के खेतों च। ओए मैं उधर जाके चाहे दिहाड़ी ही करा, पर जो इंडिया गेड़ा मारिया करूँगा ना तेरे वर्गियों के कालजे मचया करे, मुंडा इन्ना राई आ। तू सच्ची कनेडा जाने बारे सोच रहा है जो मजाक कर रहा है? यार मैं सच्ची कनेडा जाना, मजाक क्यों करना, इतने है भी की ना तो मेरे को बहुत ही जमीन है, ना इतने सरकार चजदियाँ ने भी पढ़ाई का मुल पै सके। मैं तो इंडिया छड़के कदे जा ही नहीं सकती, मैंने तो इतने रहना पैना बेबे करके, नाले बेबे तो है कौन असी दोवे पैना तो अलावा। मैं तेनों कदों कहा भी तू मेरे नाल कनेडा चल, तू मेरे नाल ब्याह नहीं करा फिर तू टाइम पास क्यों करता है मेरे नाल? तू भी तो मेरे नाल टाइम पास ही करती हाँ। मैं तेरे नाल टाइम पास नहीं करती, मैं तेनों दिलों प्यार करती हाँ। अच्छा ये साला दिलों प्यार किवें हुंदा यार, मैनू भी सिखा दे। ये प्यार तेनू हजे नहीं समझ आऊगा, तेनू तो ता पता लगू जदों मैनू जा के कोई होर ले गया, फिर रोंदा रही अखा च कसम दे के। ले मैं क्यों रोऊंगा, मैनू कुड़ियों का घट आ, नाले आ कुड़ियों के बसा ना आउंदी रहनियां ने। तू उड़ी बसा ते कुड़ियों नू, मैं चली हां। ਓਏ ਉਂਝ ਤਾਂ ਬੜੀਆਂ ਪਿਆਰ ਦੀਆਂ ਗੱਲਾਂ ਕਰਦੀਆਂ ਪਰ ਅੱਖਾਂ 'ਚੋਂ ਪਿਆਰ ਤਾਂ ਤੈਨੂੰ ਹਲੇ ਪੜ੍ਹਨਾ ਹੀ ਨਹੀਂ ਆਇਆ। ਅੱਜ ਕੱਲ ਵੇ ਪਲ ਪਲ ਵੇ ਤੈਨੂੰ ਦੇਖਦੀਆਂ ਅੱਖੀਆਂ ਰਜਾਉਂਦੀਆਂ ਨੇ ਨਸਾਉਂਦੀਆਂ ਨੇ ਹੋਈ ਆਇਆ ਤੇ ਪੱਕੀਆਂ ਅੱਜ ਕੱਲ ਵੇ ਪਲ ਪਲ ਵੇ जग तो डर दे हाथ फड़ के लगा सी दुआ क्यों करदा बेशकियां अज कल वे पल पल तेनू देख दिया अखियां चूंदियां ने नसौंदियां ने ਚੜਿਆ ਸਹੁਰੇ ਜਾਣ ਦਾ, ਫਟਾਫਟ ਤਿਆਰੀਆਂ ਖਿੱਚਦੀ ਪਈ ਹੈ। ਲੈ ਇਸੇ ਚਾਹ ਚੜ੍ਹਨ ਦੀ ਕੀ ਗੱਲ ਹੈ, ਬੈਗ 'ਚ ਸਮਾਨ ਤਾਂ ਪਾਣਾ ਹੀ ਹੈ। ਲੈ ਆ ਗਿਆ ਤੇਰਾ ਜੀਜਾ। आ गया मेरा पुत्र। चल पुत्र
नहीं गल मारी जाऊंगी मेरा पुत आया चाह पानी लेके आओ असी नहीं बुलाने बेबे चाह अज तो जीजे बिना चाह तो ही तोड़ा बहुत बोलती है कुड़ी मैनू तो फिक्र लग रहा पुत भी सहरी जाके बनो की कोई ना बेबे पर समझ नहीं जो कबीलदार पी ना गल फिर आपे समझ आ जूगी मैं तो तेन ऐ कहनी हूँ पुत कोई वधिया जिहा मुंडा लभ लै हजे कड़ हुण कड़ा न्याणी आ गई कोई ना बेबे मेरी हंगा निगाह मुंडा एक आप चलाने गल ओहदे नाल अच्छा बेबे मैं नहीं ब्याह करवाऊंगी मैं तो छड़ी रवानगी टौर नाल छड़ी कुड़ी टौर नाल छड़ी कितने कोई आपे तो नहीं मुंडा लभी फिर दी जिहड़ा तू ब्याह कराउण नूं मंदी नहीं देख पुत मैं तो इनू कहा गा भी जे तेन कोई मुंडा देखा गा जा तेरे कोई पसंद है तो सब दस दे बेबे इनू की पता चंगे माड़े का दुनिया बहुत चुस्त आ कोई जमीन का लालच इनू गल्लां च पसारूगा जमीन का लालच जीजे तुसीं किहो जिहे गल्लां करदे रहिंदे हो ते मैं कहड़ा कॉलेज अनाउंसमेंट करदी हाँ कि मेरा कोई प्राण ही हैगा ते मैनू जमीन आउंदी है ओह निक्की तू तो गुस्सा ही कर गई तेरे जीजा जी तो तेनू समझा रहे ने निक्की दा रस्ता तां उहने भूआ दे मुंडे नूं करावांगे रवि नूं दीदी ओदी गल करदे ने जीजू जिहड़ा इहनां दा सरवाला बणिया सी हाँ हाँ वह भी है नाले चंगी जमीन जायदाद है वधिया घर है लै जमीन मैं चटनी है नाले कि सिदरा जिहा है ना उन्होंने गल करन दी तमीज़ है ना उठन दी ते ना बैठन दी थोड़ा जा सधारण जरूर है पर परिवार बहुत साऊ है मौजा करेंगी तू पुत इहनू की पता है जे वधिया परिवार है ना तो कर ला गल बेबे बंदे दा बरतन होणे बहुत वधिया परिवार है उहनां दा फिर कोई नहीं पुत पक्की गल कर ला उहनां नाल इहो जे सिदरे नाल ब्याह करवाउण तों चंगा ना तुसीं मैनूं कूचे पक्का दे दो ये तो गल करनी नहीं दिंदी रिश्ते की उदी रुस के भज जाती है कोई ना बेबे मैं गल कर दी इहदे नाल असी तो वैसे ही गल ही कर रहे सी तू तो एवें रुस गई जे असी तेरी हुणे ही डोली तोड़ रहे हैं तू ही दस पैने तेनू लगता मुंडा मेरे लायक हैगा मैं ग्रेजुएशन कर रही हाँ तो वह पंजवी फेर नाल इसी तरह जहाँ असी तो बस गल ही कर रहे सी असी कि तेरा विआह धरता सीगा वो तो एवें तेरे जीजे ने बैठे बैठे गल तोड़ ली विआह भी तो तरिया ही जाऊगा ना मैनू मनाउण लई तो तुसीं रिश्ते की गल तोरी है देख जे तेरी नज़र च कोई मुंडा हैगा तां भी दस दे फिर असीं उहदे नाल विआह की गल कर लैने वैसे भी तेरा विआह तो करना ही है उम्र हो गई है तेरे विआह की मुंडा मेरे नाल ही पढ़ता है तो मैं उसे नाल ही विआह करवाना चाहुंदी हाँ लै फिर एवें उठ उठ भजदी सी उत्थे ही दस दिंदी कि मैं आप ही मुंडा पसंद कर रखे तैनूं बेबे ने पूछा तो सीगा मेरे बोलण तो पहले तो जीजे ने बोलना शुरू करता सी कि कोई जमीन दे लालच फसा लूगा फिर मैं कि बोलदी घर बार किवें मुंडे दा ते नाले जमीन जायदाद किन्नी कौंदी है मैनूं बस इन्ना को पता है कि मुंडा मैनूं बहुत प्यार करता है तो बहुत वधिया है मैनूं खुश रखूगा नाले घर ते जमीन बारे मैं कदे पुछया नहीं तो मैं मुंडे नाल विआह करवाउणा है जमीन नाल नहीं फिर भी जमीन तो वेखनी पैंदी है रिश्ता करन तो पहला भैने जिन्हें खुश रखना होवे वह घट जमीन च भी खुश रखता है जिन्हें दुखी करना होवे वह भावें चाहे मुरब्बियां का मालिक क्यों ना हो चल तेरी लाइफ है तो तेरी मर्जी मेरा फर्ज तो तेनों समझाना ही सी बेबे निक्की तो आप ही मुंडा पसंद करी फिरदी है अपने वास्ते ओहदे नाल ही पढ़दा कॉलेज ਲੈ ਫੇਰ ਕਿੱਡੀ ਗੱਲ ਆ ਆਪਾਂ ਮੁੰਡੇ ਦਾ ਘਰ ਬਾਰ ਦੇਖ ਲੈਂਦੇ ਹਾਂ ਜੇ ਠੀਕ ਹੋਇਆ ਤਾਂ ਰਿਸ਼ਤਾ ਕਰ ਦਾਂਗੇ ਉਹ ਤਾਂ ਕਹਿੰਦੀ ਹੈ ਮੈਂ ਘਰ ਬਾਰ ਤੋਂ ਕੁਝ ਨਹੀਂ ਲੈਣਾ ਉਹਨੂੰ ਤਾਂ ਮੁੰਡਾ ਪਸੰਦ ਹੈ ਅਤੇ ਉਹ ਤਾਂ ਉਹਦੇ ਨਾਲ ਹੀ ਵਿਆਹ ਕਰਾਊਗੀ ਨਾ ਐਂ ਕਿਵੇਂ ਘਰ ਬਾਰ ਤਾਂ ਦੇਖਣਾ ਹੀ ਪਊਗਾ ਮੁੰਡਾ ਕਮਾ ਕੇ ਕਮਾਉਣ ਜੋਗਾ ਹੈਗਾ ਬੇਬੇ ਅੱਜ ਕੱਲ੍ਹ ਲੋਕ ਬੜੇ ਚੁਸਤ ਨੇ ਨਿੱਕੀ ਆਪਣੀ ਭੋਲੀ ਭਾਲੀ ਆ ਕਿਸੇ ਨੇ ਗੱਲਾਂ 'ਚ ਲਾ ਲਈ ਹੋਣੀਆਂ ਜੇ ਨਿੱਕੀ ਭੋਲੀ ਭਾਲੀ ਆ ਆਪਾਂ ਥੋੜ੍ਹੀ ਭੋਲੇ ਭਾਲੇ ਆ ਆਪਾਂ ਘਰ ਬਾਰ ਦੇਖ ਕੇ ਰਿਸ਼ਤਾ ਕਰਾਂਗੇ ਅਤੇ ਨਾ ਨਿੱਕੀ ਦੀ ਥੋੜ੍ਹੀ ਮਰਜ਼ੀ ਚੱਲੂਗੀ ਕੱਲ ਨੂੰ ਛੁੱਟੀ ਨਾ ਮਾਰੀ ਕਾਲਜ ਆ ਜੀ ਮੈਂ ਤੇ ਨਾਲ ਜ਼ਰੂਰੀ ਗੱਲ ਕਰਨੀ ਹੈ ਉਹ ਫੋਨ ਤੇ ਦੱਸ ਦੇ ਯਾਰ ਕੀ ਗੱਲ ਆ ਇਹ ਗੱਲ ਫੋਨ ਤੇ ਨਹੀਂ ਹੋ ਸਕਦੀ ਤੂੰ ਬਸ ਕੱਲ ਕਾਲਜ ਆ ਜੀ ਉਹ ਠੀਕ ਆ ਮੇਰੀ ਜਾਨ ਆ ਜਾਊਗਾ ਪੱਕਾ ਤੇਰੀ ਭੈਣ ਨੂੰ ਇੰਨੀ ਅਕਲ ਨਹੀਂ ਹੈਗੀ ਉਹ ਕਿਹਦੇ ਪਿਆਰ ਚ ਨਹੀਂ ਹੋਈ ਫਿਰਦੀ ਆ ਪੱਕਾ ਉਹਦੀ ਜ਼ਮੀਨ ਕਰਕੇ ਉਹਦੇ ਪਿੱਛੇ ਲੱਗਿਆ ਹੋਣਾ ਉਹ ਹੁਣ ਫਿਰ ਆਪਾਂ ਵੀ ਕੀ ਕਰ ਸਕਦੇ ਆ ਜਦੋਂ ਉਹ ਮੰਨਦੀ ਨਹੀਂ ਜੇ ਗਲਤੀ ਕਰੂਗੀ ਤਾਂ ਆਪ ਹੀ ਪਛਤਾਊਗੀ ਉਹ ਤਾਂ ਉਹ ਪਿਆਰ ਚ ਨਹੀਂ ਹੋਈ ਫਿਰਦੀ ਆ ਤੂੰ ਤਾਂ ਨਹੀਂ ਤੂੰ ਤਾਂ ਸਮਝਾ ਸਕਦੇ ਉਹਨੂੰ
ओदा ना शुरू तो इको ही सुभा है, वो किसी की गल नहीं सुनती, जिन्ना मर्जी समझा लो अपनी कर दी है बस। वो आपां ऐ करांगे, आपां तां ब्याह कर दांगे, जमीन नहीं दिंदे उहनूं। ओदे हिस्से दी जमीन आपां किवें रख सकदे आ, वो तो उहनूं ही मिलनी है। आपां ऐ करांगे, उहदे ब्याह ते वधिया पैसे ला दांगे, नाले जिहड़ी गड्डी ते हथ रखूं ना उही दवा दांगे, जमीन तां आपां ही रखांगे। तुसीं वी हद करदे हो, बराबर मालक है वो जमीन दी, नाले मैं अपनी भैण नाल इदां थोड़ी करूंगी। उन्हें भी जमीन किसी मलंग नूं देनी आ, आपां सांभ के रखांगे, नाले मैं सारी जमीन ते प्रोजैक्ट लाउणागा। प्रोजैक्ट तां अपनी जमीन ते भी लग सकदा है, इत्थे वाली जमीन ते बाला प्रोजेक्ट लगूगा। तू मेरे काम च दखल ना दिया कर, मैं तेनूं पहला भी कई बार कह चुके। मैं थोड़े काम च दखल नहीं दे रही, मैं तां अपने पेक्यां दे जमीन दी गल च दखल दे रही हां। तेरा मेरे नाल ब्याह होया व्या, ओह जमीन भी हुण मेरी होआ। तुसीं मेरे हिस्से विच आउंदी जमीन दे हकदार हो, सारी दे नहीं। तेनूं की लगदा तेरा रिश्ता तेरे तनकीला करके लिया सी? असीं जद्दी सरदार हां, बस सारी जमीन चाहीदी आ, से दे से किले चाहीदे आ मैनूं। फिर इह गल तां तुसीं व्याह तों पहलां करनी सी, हुण तां सिर्फ तुसीं 3 किल्यां दे हकदार हो। जीजे ने मेरी व्याह दी नहीं जमीन दी फिक्र है, लालची लोक। ਓਏ ਐਡਾ ਕਿਹੜਾ ਜ਼ਰੂਰੀ ਕੰਮ ਪੈ ਗਿਆ ਜਿਹੜਾ ਕਣਕ ਵੜਦੇ ਜੱਟ ਨੂੰ ਬੁਲਾ ਲਿਆ? ਜ਼ਰੂਰੀ ਕੰਮ ਸੀ ਤਾਂ ਹੀ ਬੁਲਾਇਆ। ਇਹ ਸਭ ਛੱਡ, ਪਹਿਲਾਂ ਤੂੰ ਮੈਨੂੰ ਗੱਲ ਦੱਸ, ਤੈਨੂੰ ਪਤਾ ਮੈਨੂੰ ਜ਼ਮੀਨ ਆਉਂਦੀ ਹੈ। ਅੱਛਾ, ਇਹ ਜ਼ਰੂਰੀ ਕੰਮ ਲਈ ਬੁਲਾਇਆ? ਤੂੰ ਬਸ ਮੇਰੀ ਗੱਲ ਦਾ ਰਿਪਲਾਈ ਕਰ। ਯਾਰ ਮੈਂ ਕੀ ਲੈਣਾ, ਤੈਨੂੰ ਜ਼ਮੀਨ ਆਉਂਦੀ ਹੋਵੇ ਚਾਹੇ ਨਾ ਆਉਂਦੀ ਹੋਵੇ, ਮੈਂ ਸਿਰਫ ਤੈਨੂੰ ਪਿਆਰ ਕਰਦਾ, ਜ਼ਮੀਨ ਨੂੰ ਨਹੀਂ। ਪਰ ਮੇਰੀ ਭੈਣ ਦਾ ਘਰਵਾਲਾ ਤਾਂ ਸਿਰਫ ਜ਼ਮੀਨ ਨੂੰ ਪਿਆਰ ਕਰਦਾ, ਉਹ ਤਾਂ ਮੇਰੇ ਹਿੱਸੇ ਦੀ ਵੀ ਜ਼ਮੀਨ ਹੜੱਪਣ ਨੂੰ ਫਿਰਦਾ ਹੈ, ਤਾਂ ਹੀ ਤਾਂ ਮੇਰੇ ਰਿਸ਼ਤੇ ਲਈ ਇੰਨੀ ਕਾਹਲੀ ਕੀਤੀ ਹੋਈ ਉਹਨੇ। ਫਿਰ ਮੈਂ ਕੀ ਕਰ ਸਕਦਾ? ਸਭ ਕੁਛ ਤੂੰ ਹੀ ਕਰ ਸਕਦਾ, ਤੂੰ ਮੇਰੇ ਨਾਲ ਕੋਰਟ ਮੈਰਿਜ ਕਰਾ ਲੈ। ਦੇਖ ਯਾਰ, ਮੈਨੂੰ ਜ਼ਮੀਨ ਦਾ ਕੋਈ ਲਾਲਚ ਨਹੀਂ, ਜੇ ਤੇਰਾ ਜੀਜਾ ਜ਼ਮੀਨ ਚਾਹੁੰਦਾ ਤਾਂ ਉਹਨੂੰ ਦੇ ਦੇ, ਮੈਨੂੰ ਸਿਰਫ ਤੂੰ ਚਾਹੀਦੀ ਹੈ। ਉਹਨੇ ਜ਼ਮੀਨ 'ਚ ਲਾਲਚ 'ਚ ਮੇਰੇ ਕਿਸੇ ਹੋਰ ਦੇ ਨਾਲ ਵਿਆਹ ਕਰਾ ਦੇਣਾ। ਮੈਂ ਬੇਬੇ ਨੂੰ ਦੱਸਿਆ ਸੀ, ਪਰ ਬੇਬੇ ਤਾਂ ਮੇਰੀ ਸੁਣਦੀ ਨਹੀਂ ਹੈ, ਉਲਟਾ ਮੈਨੂੰ ਹੀ ਗਾਲਾਂ ਦੇਣ ਲੱਗ ਪਈ ਸੀ। ਤੇਰੀ ਬੇਬੇ ਨੂੰ ਦੱਸਿਆ ਤੂੰ ਮੇਰੇ ਬਾਰੇ? ਮੈਂ ਸਭ ਨੂੰ ਦੱਸਿਆ ਕਿ ਮੈਂ ਤੈਨੂੰ ਪਸੰਦ ਕਰਦੀ ਹਾਂ। ਦੇਖ ਯਾਰ, ਮੇਰੇ ਕੋਲ ਜ਼ਮੀਨ ਘੱਟ ਆ, ਤੇਰੇ ਘਰ ਦੇ ਇਹੀ ਸੋਚਣਗੇ ਕਿ ਮੈਂ ਤੈਨੂੰ ਜ਼ਮੀਨ ਦੇ ਲਾਲਚ 'ਚ ਮਗਰ ਲਾ ਲਿਆ। ਜੋ ਸੋਚਦਾ ਸੋਚੀ ਜਾਵੇ, ਆਪਾਂ ਆਪਣੀ ਲਾਈਫ ਵੇਖਣੀ ਹੈ, ਨਾਲੇ ਆਪਾਂ ਖੁਸ਼ ਹਾਂ ਇੱਕ ਦੂਜੇ ਨਾਲ, ਆਪਾਂ ਕੀ ਲੈਣਾ ਯਾਰ ਕਿਸੇ ਤੋਂ। ਨਹੀਂ ਯਾਰ, ਮੈਨੂੰ ਨਹੀਂ ਸਹੀ ਲੱਗਦਾ, ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਵੀ ਤੈਨੂੰ ਜ਼ਮੀਨ ਆਉਂਦੀ ਹੈ ਤਾਂ ਮੈਂ ਤੇਰੇ ਨੇੜੇ ਵੀ ਨਹੀਂ ਆਉਂਦਾ ਸੀ। ਇੱਕ ਵਾਰੀ ਮੇਰੇ ਵੱਲ ਵੇਖ ਕੇ ਕਹਿ ਦੇ ਕਿ ਤੂੰ ਮੈਨੂੰ ਪਿਆਰ ਨਹੀਂ ਕਰਦਾ, ਮੇਰੇ ਬਿਨਾਂ ਰਹਿ ਲੇਗਾ, ਮੈਂ ਸਾਰੀ ਉਮਰ ਤੈਨੂੰ ਆਪਣੀ ਸ਼ਕਲ ਨਹੀਂ ਦਿਖਾਉਂਗੀ। ਯਾਰ ਮੈਂ ਤੈਨੂੰ ਤਾਂ ਪਿਆਰ ਕਰਦਾ, ਪਰ ਤੇਰੀ ਜ਼ਮੀਨ ਨੂੰ ਨਹੀਂ ਕਰਦਾ। ਜੇ ਤੂੰ ਮੈਨੂੰ ਪਿਆਰ ਕਰਦਾ ਤਾਂ ਇੱਕ ਵਾਰ ਮੇਰੀ ਬੇਬੇ ਨੂੰ ਮਿਲ ਲੈ ਮੇਰੇ ਕਹੇ 'ਤੇ। ਯਾਰ ਤੇਰੀ ਬੇਬੇ ਨੂੰ ਮਿਲਣ 'ਚ ਮੈਨੂੰ ਕੋਈ ਪ੍ਰੋਬਲਮ ਨਹੀਂ, ਪਰ ਉਹ ਮੇਰੇ ਬਾਰੇ ਗਲਤ ਸੋਚਣਗੇ। ਮੈਂ ਤੇਰੀ ਉਡੀਕ ਕਰਾਂਗੀ, ਮੇਰੇ ਕਰਕੇ ਮੇਰੇ ਘਰ ਆ ਜਾ। ਜੇ ਤੂੰ ਬਿਮਾਰ ਹੈ ਚੱਲ ਤੈਨੂੰ ਦਵਾਈ ਬੂਟੀ ਦਵਾ ਲਿਆਵਾਂ, ਸਾਰਾ ਦਿਨ ਪਈ ਰਹਿੰਦੀ ਹੈ, ਨਾਲੇ ਤੂੰ ਕਾਲਜ ਵੀ ਨਹੀਂ ਜਾਂਦੀ। ਬੇਬੀ ਕਿਉਂ ਸਾਰਾ ਦਿਨ ਦਿਮਾਗ ਖਾਈ ਜਾਂਦੀ ਹੈ? ਤੈਨੂੰ ਕਿਹਾ ਤਾਂ ਸੀ ਪੇਪਰਾਂ ਕਰਕੇ ਛੁੱਟੀਆਂ ਨਹੀਂ ਮੇਰੀਆਂ। ਫਿਰ ਤੂੰ ਸਾਰਾ ਦਿਨ ਬਿਮਾਰਾਂ ਵਾਂਗੂ ਮੰਜੇ ਨਾਲ ਕੇ ਜੁੜੀ ਰਹਿੰਦੀ ਹੈ। ਸੱਚ ਮੈਂ ਤੈਨੂੰ ਦੱਸਣੋਂ ਭੁੱਲ ਗਈ, ਰਾਣਾ ਦੇ ਪਰਾਉਣੇ ਦਾ ਫੋਨ ਆਇਆ ਸੀਗਾ, ਉਹ ਕਹਿੰਦੇ ਸੀ ਵੀ ਰਿਸ਼ਤੇ ਦੀ ਗੱਲ ਕਰ ਲਈਏ, ਮੈਂ ਆਖਿਆ ਕਰ ਲਓ ਪੱਕੀ। ਬੇਬੀ ਤੂੰ ਮੈਨੂੰ ਬਿਨਾਂ ਪੁੱਛੇ ਹਾਂ ਕਿਵੇਂ ਕਰ ਸਕਦੀ ਹੈ? ਇਹ ਮੇਰੀ ਲਾਈਫ ਦਾ ਸਵਾਲ ਹੈ ਨਾ, ਅਸੀਂ ਕਿਹੜਾ ਤੇਰੇ ਦੁਸ਼ਮਣ ਹੈਗੇ, ਤੇਰੇ ਵਾਸਤੇ ਕੋਈ ਚੰਗਾ ਹੀ ਘਰ ਲੱਭਾਂਗੇ। ਬੇਬੇ ਜਿਹੜੇ ਮੁੰਡੇ ਨਾਲ ਮੈਂ ਵਿਆਹ ਕਰਾਉਣਾ ਚਾਹੁੰਦੀ ਹਾਂ, ਤੁਸੀਂ ਪਰ ਉਹਨੂੰ ਮਿਲ ਕੇ ਤਾਂ ਵੇਖ ਲਓ। ਚੱਲ ਕੋਈ ਨਹੀਂ, ਕਹਿ ਦਿੰਦੀ ਆ ਰਾਣੋ ਦੇ ਪ੍ਰਾਹੁਣੇ ਨੂੰ ਵੀ ਜਿਹੜਾ ਇਹ ਪਸੰਦ ਕਰੀ ਬੈਠੀ ਹੈ ਉਹਨੂੰ ਵੇਖ ਲਈਏ ਪਹਿਲਾਂ। ਬੇਬੇ ਇੱਕ ਵਾਰੀ ਮੇਰੇ ਕਹੇ 'ਤੇ ਮੁੰਡੇ ਨੂੰ ਮਿਲ ਲਓ, ਉਹ ਬਹੁਤ ਚੰਗਾ ਮੁੰਡਾ ਹੈਗਾ, ਅਤੇ ਉਹਨੂੰ ਮਿਲ ਕੇ ਤਾਂ ਤੁਸੀਂ ਨਾ ਕਰ ਹੀ ਨਹੀਂ ਸਕਦੇ। ਚੱਲ ਪੁੱਤ ਉਹਨੂੰ ਬੁਲਾ ਲਾ ਆਪਣੇ ਘਰੇ, ਫਿਰ ਆਪਾਂ ਉਹਦਾ ਘਰ ਬਾਰ ਦੇਖ ਲਾਂਗੇ। ਠੀਕ ਹੈ ਬੇਬੇ, ਮੈਂ ਕਰਦੀ ਉਹਦੇ ਨਾਲ ਗੱਲ।
कर रहे सी तुसी? मैनू पता तू की कहना ते जो तू कहना वो मैं मनना है। फिर कि एक दूजे तो वक होना है? वक तो होना ही पैना, तेरा मेरा मेल है की है, मैं गरीब यार दा पुत ते तेनू वड्डे वड्डे घरां दे रिश्ते होने। मैनू वड्डे वड्डे घरां दे रिश्तियां दी लोड़ नहीं, मैनू तो बस तू चाहिए है। नाले मैं किहड़ा महाराजा दी कुड़ी आ, असीं वी तां गरीब ही आ। हूं कादी गरीब आ यार, जिन्नी जमीन मैनू मुंडा होण दे बावजूद आउंदी है उन्नी जमीन तां तेनू कुड़ी होके आउंदी है। नाले जमीन वाले कुड़ियां दे तां मगर मगर फिरदे ने रिश्ते वाले। जिहड़े जमीन वेख के व्याह करवाउंदे ने ਉਹ ਸੁੱਖ ਨਹੀਂ ਦਿੰਦੇ, ਨਾਲੇ ਲੋਕ ਮੇਰੇ ਜ਼ਮੀਨ ਨੂੰ ਪਿਆਰ ਕਰਦੇ ਨੇ ਅਤੇ ਤੂੰ ਸਿਰਫ ਮੈਨੂੰ ਪਿਆਰ ਕਰਦਾ। ਮੇਰੇ ਪਿਆਰ ਨੂੰ ਸਿਰਫ ਤੂੰ ਸਮਝਦੀ ਹੈ, ਪਰ ਤੇਰੇ ਘਰਦਿਆਂ ਦੇ ਨਹੀਂ ਸਮਝਾਉਣਾ। ਪਰ ਯਾਰ ਆਪਾਂ ਨੂੰ ਹਲ ਤਾਂ ਕੱਢਣਾ ਹੀ ਪਊਗਾ, ਇੱਕ ਦੂਜੇ ਤੋਂ ਵੱਖ ਹੋ ਕੇ ਵੀ ਨਹੀਂ ਰਹਿ ਸਕਦੇ। ਭੁੱਲਣਾ ਸ਼ੁਰੂ ਕਰ ਦੇ ਮੈਨੂੰ, ਹੌਲੀ ਹੌਲੀ ਭੁੱਲ ਜਾਏਗੀ, ਜਿਹੜੇ ਮਰ ਜਾਂਦੇ ਨੇ ਉਹਨਾਂ ਬਿਨਾਂ ਵੀ ਤਾਂ ਸਰਦਾ ਹੀ ਆ। ਹੁਣ ਤੇਰੀ ਮਰਜ਼ੀ ਚੱਲੂਗੀ, ਜਦੋਂ ਤੂੰ ਕਹੀਂ ਮੈਨੂੰ ਪਿਆਰ ਕਰ ਤੈਨੂੰ ਪਿਆਰ ਕਰਾਂ, ਜਦੋਂ ਤੂੰ ਕਹੀਂ ਮੈਨੂੰ ਭੁੱਲ ਜਾ ਤੈਨੂੰ ਭੁੱਲ ਜਾਵਾਂ। ਮੇਰੀ ਇੱਕ ਗੱਲ ਸੁਣ ਲੈ, ਜਾਂ ਤਾਂ ਕੱਲ੍ਹ 10 ਵਜੇ ਮੇਰੇ ਘਰੇ ਆ ਜਾ, ਨਹੀਂ ਤਾਂ ਮੇਰੇ ਸੰਸਕਾਰ 'ਤੇ ਆ ਜੀ। ਅੱਛਾ, ਤੈਨੂੰ ਕੀ ਲੱਗਦਾ ਮੈਂ ਤੇਰੀਆਂ ਧਮਕੀਆਂ ਤੋਂ ਡਰ ਕੇ ਆਜੂੰਗਾ? ਧਮਕੀਆਂ ਕਰਕੇ ਨਹੀਂ, ਜੇ ਮੈਨੂੰ ਪਿਆਰ ਕਰਦਾ ਹੋਵੇਗਾ ਤਾਂ ਜ਼ਰੂਰ ਆਏਗਾ। ਇਹਨੇ ਵੀ ਸਾਲੇ ਨੇ ਟਾਈਮ 'ਤੇ ਖਰਾਬ ਹੋਣਾ ਸੀ। ਕੋਈ ਆਊਗਾ ਵੀ ਉਹ? ਕਿੰਨਾ ਟਾਈਮ ਹੋ ਗਿਆ ਅੜੀਕਦਿਆਂ ਨੂੰ? ਕੋਈ ਕੰਮ ਪੈ ਗਿਆ ਹੋਣਾ, ਕਈ ਵਾਰ ਐਮਰਜੈਂਸੀ ਪੈ ਹੀ ਜਾਂਦੀ ਹੈ। ਨਹੀਂ ਨਹੀਂ ਆਊਗਾ, ਮੇਰੀ ਗੱਲ ਹੋਈ ਸੀ ਉਹਦੇ ਨਾਲ ਸਵੇਰੇ, ਮੈਂ ਇੱਕ ਵਾਰ ਔਰ ਪੁੱਛ ਲੈਂਦੀ। ਹੈਲੋ, ਕਿੱਥੇ ਰਹਿ ਗਏ ਹੋ ਤੁਸੀਂ? ਮੇਰੇ ਪੈਂਟ 'ਤੇ ਜਿਜੂ ਕਦੋਂ ਤੋਂ ਉਡੀਕ ਰਹੇ ਨੇ? ਉਹ ਹਾਂ ਉਹਨਾਂ ਯਾਰ ਮੋਟਰਸਾਈਕਲ ਖਰਾਬ ਹੋ ਗਿਆ। ਫਿਰ ਹੁਣ ਕਾਹ 'ਤੇ ਆ ਰਹੇ ਹੋ? ਉਹ ਆਉਣਾ ਕਿ ਜਹਾਜ਼ 'ਤੇ ਆ, ਤੁਰਿਆ ਆ ਰਿਹਾ, ਤੇਰੇ ਪਿੰਡ ਕੋਲ ਆ ਕੇ ਤਾਂ ਖਰਾਬ ਹੋਇਆ। ਚਲੋ ਆ ਜਾਓ ਫਿਰ ਛੇਤੀ। ਉਹ ਜਲਦੀ ਨੂੰ ਦੱਸ ਕੀ ਯਾਰ, ਭੱਜ ਕੇ ਆ ਜਾ, ਤੁਰਿਆ ਤਾਂ ਆ ਰਿਹਾ। ਚੰਗਾ। ਉਹ ਵੀ ਸੋਹਣੀ ਵਾਲੇ ਨੇ, ਉਹਨਾਂ ਦਾ ਮੋਟਰਸਾਈਕਲ ਖਰਾਬ ਹੋ ਗਿਆ ਸੀ। ਮੈਨੂੰ ਲੱਗਦਾ ਆ ਗਏ। ਐਂ ਕਰੋ ਪੁੱਤ, ਚਾਹ ਬਣਾਓ ਜਾ। ਨਿੱਕੀ ਗੱਲ ਖੁਸ਼ ਜਾਂ ਨਾ ਖੁਸ਼ ਹੋਣ ਦੀ ਨੀ ਹੈਗੀ, ਇਹ ਜ਼ਿੰਦਗੀ ਭਰ ਦੇ ਫੈਸਲੇ ਹੁੰਦੇ ਨੇ ਤੇ ਸੋਚ ਸਮਝ ਕੇ ਲੈਣੇ ਚਾਹੀਦੇ ਨੇ। ਵੇਖ, ਨਿਆਣੀ ਤਾਂ ਮੈਂ ਵੀ ਨਹੀਂ ਹੈਗੀ, ਮੈਨੂੰ ਪਤਾ ਮੇਰੇ ਚੰਗੇ ਮਾੜੇ ਦਾ। ਹੁਣ ਤਾਂ ਫੈਸਲਾ ਤੇਰੇ ਹੱਥ 'ਚ ਹੈ, ਪਰ ਬਾਅਦ 'ਚ ਤੂੰ ਸਾਨੂੰ ਮਿਹਨੇ ਨਾ ਮਾਰੀ ਕਿ ਅਸੀਂ ਤੈਨੂੰ ਚੰਗੇ ਘਰ ਨਹੀਂ ਵਿਆਹਿਆ। ਇਸ ਰਿਸ਼ਤੇ ਨੂੰ ਮੈਂ ਆਪ ਚੁਣਿਆ, ਫਿਰ ਮੈਂ ਕਿਸੇ ਨੂੰ ਮਿਹਨੇ ਕਿਉਂ ਮਾਰੂੰਗੀ। ਬਹੁਤ ਟਾਈਮ ਲਾਤਾ ਪੁੱਤ, ਨਿੱਕੀ ਕਹਿੰਦੀ ਸੀ 10 ਵਜੇ ਦਾ ਟਾਈਮ ਦਿੱਤਾ ਗਾ। ਹਾਂਜੀ, ਮੇਰਾ ਮੋਟਰਸਾਈਕਲ ਖਰਾਬ ਹੋ ਗਿਆ ਸੀ ਰਸਤੇ 'ਚ, ਬਸ ਇਸੇ ਕਰਕੇ ਲੇਟ ਹੋ ਗਏ। ਅੱਛਾ ਪੁੱਤ, ਕਿੰਨੀ ਕੁ ਜ਼ਮੀਨ ਆਪਣੇ ਕੋਲ? 3 ਕਿੱਲੇ ਨੇ ਜੀ। 3 ਕਿੱਲੇ ਪੂਰੇ ਵੀ ਨੇ ਫਿਰ ਘੱਟੇ ਨੇ ਉਦੋਂ? ਨਹੀਂ, 3 ਤਾਂ ਹੈਗੇ ਜੀ। ਚਲੋ, ਗੱਡੀ ਗੁੱਡੀ ਕਿਹੜੀ ਰੱਖੀ ਹੈ ਆਪਾਂ ਨੇ? ਗੱਡੀ ਤਾਂ ਕੋਈ ਨਹੀਂ ਜੀ, ਮੋਟਰਸਾਈਕਲ ਹੀ ਆ। ਅੱਛਾ, ਫਿਰ ਤਾਂ ਨਿੱਕੀ ਨੂੰ ਮੋਟਰਸਾਈਕਲ ਦੇ ਧੱਕੇ ਖਵਾਇਆ ਕਰੇਗਾ। ਇਹਦੇ ਵਿੱਚ ਧੱਕੇ ਖਾਣ ਵਾਲੀ ਕਿਹੜੀ ਗੱਲ ਹੈ ਜੀਜੂ? ਆਮ ਲੋਕੀ ਵੀ ਤਾਂ ਮੋਟਰਸਾਈਕਲ ਤੇ ਆਉਂਦੇ ਨੇ। ਕੰਮ ਕਾਰ ਕੀ ਹੈ ਪੁੱਤ ਤੁਹਾਡਾ? ਖੇਤੀ ਉਹ ਕਰਦੇ ਆ ਜੀ, ਬਾਕੀ ਮੇਰੇ ਪੇਪਰ ਉਹਨਾਂ ਵਾਲੇ ਨੇ, ਫਿਰ ਦੇਖਦਾ ਜੀ ਕੋਈ ਕੰਮ ਕਾਰ। 2-3 ਕਿੱਲੇ ਤਾਂ ਕਾਹਦੀ ਖੇਤੀ ਆ, ਖਾਣ ਜੋਗੀ ਫਸਲ ਮਸਾ ਆਉਂਦੀ ਆ। ਗੱਲ ਕਣਕ ਦੀ ਨਹੀਂ ਹੁੰਦੀ ਜੀ, ਗੱਲ ਸਬਰ ਦੀ ਹੁੰਦੀ ਆ। ਸਾਡੀ ਜਿੰਨੀ ਕੋਈ ਫਸਲ ਹੁੰਦੀ ਆ ਸਾਨੂੰ ਉਨੀ 'ਚ ਸਬਰ ਹੈਗਾ। ਅਸੀਂ ਸਬਰ ਨਹੀਂ ਦੇਖਣਾ,
ਸਹੂਲਤਾਂ ਦੇਖਣੀਆਂ ਨੇ ਜਦ ਸਾਡੀ ਨਿੱਕੀ ਐਸ ਕਰ ਸਕੇ। ਲੈ ਹੋਰ ਭਾਈ ਘਰ ਬਾਰ ਦੇਖ ਕੇ ਰਿਸ਼ਤਾ ਕਰਾਂਗੇ, ਕੁੜੀ ਨੂੰ ਘਰੋਂ ਥੋੜ੍ਹੀ ਕੱਢਣਾ। ਚਲੋ ਠੀਕ ਹੈ ਜੀ, ਮੈਂ ਫਿਰ ਚੱਲਦਾ। ਮੈਂ ਤਾਂ ਵੈਸੇ ਪਹਿਲਾਂ ਹੀ ਕਿਹਾ ਸੀ ਨਿੱਕੀ ਨੂੰ ਕਿ ਮੈਂ ਤੇਰੇ ਕਾਬਲ ਨਹੀਂ ਹੈਗਾ, ਪਰ ਇਹ ਨਹੀਂ ਮੰਨੀ। ਇਹ ਤਾਂ ਪਾਗਲ ਹੈ, ਇਹਨੂੰ ਕੀ ਪਤਾ। ਨਾਲੇ ਰਿਸ਼ਤਾ ਮੈਂ ਤੇ ਮੇਰਾ ਜਮਾਈ ਦੇਖਾਂਗੇ, ਮੱਝਗਾ ਥੋੜ੍ਹੀ ਆ ਵੀ ਸੰਗਲ ਲਾ ਦਾਂਗੇ। ਗੱਲ ਸੁਣ ਮੇਰੀ, ਜੇ ਨਿੱਕੀ ਦੀ ਆਸ ਪਾਸ ਦੇਖ ਲਿਆ ਨਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ, ਚਾਹੇ ਮੇਰੀ ਧਮਕੀ ਮੰਨ ਲਾ ਚਾਹੇ ਮੰਨ ਲਾ ਸਲਾਹ। ਸਲਾਹ ਦੇਣ ਦੀ ਤੇਰੀ ਔਕਾਤ ਨਹੀਂ ਹੈਗੀ, ਤੇ ਰਹੀ ਗੱਲ ਧਮਕੀ ਦੀ, ਧਮਕੀ ਤਾਂ ਮੈਂ ਕਦੇ ਆਪਣੇ ਬਾਪ ਦੀ ਨਹੀਂ ਝੱਲੀ, ਪਰ ਤੂੰ ਫਿਕਰ ਨਾ ਕਰ, ਮੈਂ ਤੇਰੇ ਵਰਗਾ ਭੁੱਖਾ ਨਹੀਂ ਹੈਗਾ। ਤੂੰ ਮੈਨੂੰ ਭੁੱਖਾ ਕਹਿਣਾ, ਜਿੰਨੀ ਤੇਰੇ ਕੋਲ ਪੁੱਤ ਜ਼ਮੀਨ ਆ ਉਹਨੇ ਦਾ ਮੋਟਰਾਂ ਦੇ ਕੋਠੇ ਸੱਤੇ ਪਿਆ ਮੈਂ। ਉਹ ਬੰਦੇ ਦੀ ਔਕਾਤ ਤਾਂ ਬੰਦੇ ਦੀਆਂ ਗੱਲਾਂ ਤੇ ਪਤਾ ਲੱਗ ਜਾਂਦੀ ਆ, ਜਾਣਦਾ ਮੈਂ ਤੈਨੂੰ ਵੱਡੇ ਸਰਦਾਰ ਨੂੰ। ਨਿਉਤ ਕੀ ਦੇਖਿਆ ਤੂੰ ਉਹਦੇ 'ਚ, ਜ਼ਮੀਨ ਦੀ ਜੱਲਾ ਨਹੀਂ ਉਹਦੇ, ਵਿਆਹ ਕਰਾਉਣ ਨੂੰ ਤੂੰ ਤਿਆਰ ਹੋ ਗਈ, ਰਾਣੋ ਗੱਡੀਆਂ 'ਤੇ ਆਇਆ ਕਰੂ, ਤੂੰ ਟੁੱਟੇ ਹੋਏ ਮੋਟਰਸਾਈਕਲ 'ਤੇ। ਉਹਦੇ ਕੋਲ ਭਾਵੇਂ ਮੋਟਰਸਾਈਕਲ ਹੈ ਪਰ ਗੱਡੀਆਂ ਵਾਲਿਆਂ ਤੋਂ ਨੀਅਤ ਸਾਫ਼ ਹੈ ਉਹਦੀ। ਬੇਬੇ ਆਪਾਂ ਕਿਉਂ ਧੱਕਾ ਕਰ ਰਹੇ ਇਹਦੇ ਨਾਲ, ਜੇ ਇਹਨੇ ਉਹਦੇ ਨਾਲ ਹੀ ਵਿਆਹ ਕਰਾਉਣਾ ਤਾਂ ਕਰਾ ਲੈਂਦੇ। ਬੇਬੇ ਤੈਨੂੰ ਆਹੀ ਲੱਗਦਾ ਨਾ ਕਿ ਉਹ ਜ਼ਮੀਨ ਕਰਕੇ ਮੇਰੇ ਨਾਲ ਵਿਆਹ ਕਰਾਉਣ ਨੂੰ ਫਿਰਦਾ, ਤਾਂ ਤੂੰ ਮੇਰੇ ਹਿੱਸੇ ਦੀ ਜ਼ਮੀਨ ਵੀ ਰਾਣੋ ਪੈਣ ਦੇ ਨਾ ਕਰਦੇ, ਪਰ ਮੈਨੂੰ ਉਹਦੇ ਨਾਲ ਹੀ ਤੋੜਦੇ। ਲੈ ਮੈਂ ਕੀ ਕਰਨੀ ਹੈ ਤੇਰੇ ਹਿੱਸੇ ਦੀ ਜ਼ਮੀਨ? ਪਰ ਜੀਜਾ ਜੀ ਨੂੰ ਤਾਂ ਚਾਹੀਦੀ ਹੈ ਨਾ, ਮੈਂ ਆਪਣੇ ਕੰਨੀ ਸੁਣਿਆ ਸੀ ਉਹ ਤੁਹਾਡੇ ਨਾਲ ਜ਼ਮੀਨ ਦੀ ਗੱਲ ਕਰ ਰਹੇ ਸੀ। ਨਹੀਂ ਤੂੰ ਐਵੇਂ ਨਾ ਭੌਂਕੀ ਜਾਇਆ ਕਰ ਮੇਰੇ ਜਮਾਈ ਬਾਰੇ, ਪਤਾ ਕਿੰਨਾ ਸਾਊ ਆ, ਸਕੇ ਭਰਾਵਾਂ ਨਾਲੋਂ ਵੀ ਵੱਧ ਫਿਕਰ ਹੈ ਤੇਰੀ। ਪਤਾ ਕਿੰਨੇ ਕੀ ਫਿਕਰ ਕਰਦਾ, ਸਭ ਮੇਰੀ ਜ਼ਮੀਨ ਨੂੰ ਪਿਆਰ ਕਰਦੇ ਨੇ, ਮੈਂ ਅੱਗ ਲਾਉਣੀ ਇਹੋ ਜਿਹੀ ਜ਼ਮੀਨ ਨੂੰ ਜਿਹੜੀ ਮੈਨੂੰ ਖੁਸ਼ੀ ਨਹੀਂ ਦੇ ਸਕਦੀ। ਬੇਬੇ ਤੂੰ ਕਿਉਂ ਜ਼ਿੱਦ ਕਰਦੀ ਹੈ, ਜੇ ਉਹਦੇ ਨਾਲ ਖੁਸ਼ ਹੈ ਤਾਂ ਕਰ ਦੇ ਇਹਦਾ ਵਿਆਹ। ਮੇਰੀ ਗੱਲ ਸੁਣ, ਮੈਂ ਆਪਦੇ ਹੱਥੀ ਤਾਂ ਨਹੀਂ ਵਿਆਹ ਕਰਦੇ ਹੋ ਮਲੰਗ ਨਾਲ, ਜਿਹਨੇ ਭੱਜ ਕੇ ਕਰਾਉਣਾ ਤਾਂ ਬੇਸ਼ੱਕ ਕਰਾ ਲੇ। ਬੇਬੇ ਜ਼ਿੰਦਗੀ ਇਹਨੇ ਕੱਢਣੀ ਹੈ ਉਹਦੇ ਨਾਲ, ਤੂੰ ਨਹੀਂ, ਤੂੰ ਐਵੇਂ ਖਾਮਖਾੜੀ ਕੀਤੀ ਹੋਈ ਹੈ। ਮੇਰੀ ਬੇਇੱਜ਼ਤੀ ਕਰਾਉਣ 'ਚ ਹਲੇ ਵੀ ਕੋਈ ਕਸਰ ਬਾਕੀ ਆ? ਯਾਰ ਉਹ ਤਾਂ ਨਹੀਂ ਸਮਝ ਰਹੀ ਮੈਨੂੰ, ਤੂੰ ਤਾਂ ਸਮਝ ਲਾ। ਕੀ ਸਮਝਾਂ ਯਾਰ ਮੈਂ ਤੈਨੂੰ, ਤੇਰੇ ਕਹੇ ਤੋਂ ਤੇਰੇ ਘਰੇ ਵਾਰ ਵਾਰ ਬੇਇੱਜ਼ਤੀ ਕਰਾਉਣਾ ਵਾ। ਮੈਂ ਤੈਨੂੰ ਘਰੇ ਆਉਣ ਦੇ ਲਈ ਨਹੀਂ ਕਹਿ ਰਹੀ, ਪਰ ਆਪਾਂ ਬਾਹਰ ਤਾਂ ਮਿਲ ਸਕਦੇ ਹਾਂ ਯਾਰ। ਵੇਖ ਮੈਂ ਤਾਂ ਦੂਰ ਨਾ ਹੋਵੀ, ਤੇਰਾ ਵਿਛੋੜਾ ਮੈਨੂੰ ਅੰਦਰੋਂ ਅੰਦਰੋਂ ਖਾ ਜੂਗਾ। ਮੈਨੂੰ ਮੇਰੀ ਔਕਾਤ ਤਾਂ ਪਹਿਲਾਂ ਵੀ ਪਤਾ ਸੀ ਅਤੇ ਹੁਣ ਵੀ ਪਤਾ, ਬੀਬਾ ਭੁੱਲ ਜਾ ਮੈਨੂੰ। ਕਿਵੇਂ ਯਾਰ ਚੁੱਪ ਚੁੱਪ ਜਾ ਰਹਿਣੀ ਆ, ਜੇ ਨਹੀਂ ਦਿਲ ਲੱਗਦਾ ਬੇਬੇ ਨੇ ਮਿਲਣਾ ਜਾ ਕੇ ਆਪਾਂ। ਹੁਣ ਤਾਂ ਮੈਂ ਕਿਤੇ ਨਹੀਂ ਜਾਣਾ, ਬਸ ਰੱਬ ਛੇਤੀ ਤੋਂ ਛੇਤੀ ਹੁਣ ਮੈਨੂੰ ਮੌਤ ਦੇ ਦੇ। ਮੈਨੂੰ ਤਾਂ ਲੱਗਦਾ ਸੀ ਮੈਨੂੰ ਅੱਧੀ ਜ਼ਮੀਨ ਮਿਲੂਗੀ, ਪਰ ਰੱਬ ਤਾਂ ਮੈਨੂੰ ਪੂਰੀ ਦੀ ਮਾਲਕ ਬਣਾਉਣ ਜਾ ਰਿਹਾ।
हेलो हाँ जी सत श्रीकाल बेबे चल ठीक है फिर बेबे आ जाएंगे असी ਬੇਬੇ ਮੈਂ ਇੱਕ ਜ਼ਰੂਰੀ ਗੱਲ ਕਰਨੀ ਸੀ ਤੇਰੇ ਨਾਲ ਹਾਂ ਪੁੱਤ ਕਰ ਬੇਬੇ ਤੈਨੂੰ ਪਤਾ ਦੇਂਗਾ ਵੀ ਰਾਣਾ ਦੀ ਬਿਮਾਰੀ ਦਾ ਕੋਈ ਇਲਾਜ ਤਾਂ ਹੈ ਨਹੀਂ ਆਪਾਂ ਨਿੱਕੀ ਦਾ ਰਿਸ਼ਤਾ ਦੇਖਣ ਦੀ ਲੋੜ ਆ ਤੁਸੀਂ ਰਾਣਾ ਦੀ ਜਗ੍ਹਾ 'ਤੇ ਨਿੱਕੀ ਨੂੰ ਤੋਰ ਦਿਓ ਮੇਰੇ ਨਾਲ ਹਾਂ ਪੁੱਤ ਹਜੇ ਰਾਣਾ ਹੈਗੀ ਆ ਬੇਬੇ ਰਾਣਾ ਹੈਗੀ ਤਾਂ ਹੈਗੀ ਆ ਪਰ ਆਪਾਂ ਨਿੱਕੀ ਦਾ ਰਿਸ਼ਤਾ ਦੇਖਣ ਦੀ ਲੋੜ ਆ ਰਾਣਾ ਦਾ ਪਤਾ ਦੇਂਗਾ ਵੀ ਉਹਨੇ ਬਚਣਾ ਤਾਂ ਹੈ ਨਹੀਂਗਾ ਨਹੀਂ ਨਹੀਂ ਪੁੱਤ ਰਾਣਾ ਦਾ ਵਧੀਆ ਇਲਾਜ ਕਰਾ ਰਾਣਾ ਠੀਕ ਹੋ ਜੂਗੀ ਬੇਬੇ ਸੋਨੂੰ ਵੀ ਪਤਾ ਜਿਹੜੀ ਬਿਮਾਰੀ ਦਾ ਕੋਈ ਇਲਾਜ ਨਹੀਂ ਉਹ ਮੈਂ ਕਿੱਥੋਂ ਕਰਾ ਸਕਦਾ ਨਾਲੇ ਪੁੱਤ ਨਿੱਕੀ ਨੇ ਮੰਨਣਾ ਹੀ ਨਹੀਂ ਤੈਨੂੰ ਪਤਾ ਤਾਂ ਹੈਗਾ ਗਾ ਬੀਬੀ ਨਿੱਕੀ ਦੇ ਮੰਨਣ ਦਾ ਜਾਂ ਨਾ ਮੰਨਣ ਦੀ ਕੋਈ ਗੱਲ ਆ ਤੁਸੀਂ ਸਹਿਮਤ ਹੋਣੇ ਚਾਹੀਦੇ ਹੋ ਨਹੀਂ ਨਹੀਂ ਪੁੱਤ ਜਵਾਨ ਕੁੜੀ ਹੈ ਮੈਂ ਤਾਂ ਕੰਨ ਨਹੀਂ ਕਰ ਸਕਦੀ ਜੇ ਕੁਛ ਖਾ ਕੇ ਮਰ ਗਈ ਫਿਰ ਮੈਂ ਕੀ ਕਰੂੰਗੀ ਚਲ ਬੇਬੇ ਊਂ ਤੁਹਾਡੀ ਮਰਜ਼ੀ ਆ ਪਰ ਗੌਰ ਕਰਿਓ ਮੇਰੀ ਗੱਲ 'ਤੇ ਬਹੁਤ ਦਰਦ ਹੋ ਰਿਹਾ ਹੈ ਮੈਂ ਕਿੱਥੇ ਜਾਵਾਂ ਕੀ ਕਰਾਂ ਮੈਂ ਦੱਸ ਕੀ ਦੱਸਾਂ ਕਿੱਥੇ ਜਾਵਾਂ ਮੇਰੇ ਸਿਰਹਾਣੇ ਬੈਠੀ ਚੀਕਾਂ ਮਾਰੀ ਜਾਂਦੀ ਆ ਆਪਣੀ ਮਾਂ ਕੋਲ ਵਗ ਜਾ ਮੇਰੇ ਕੋਲ ਨਹੀਂ ਗਾ ਵਾਧੂ ਰਿਪੋਰਟ ਤੇਰਾ ਇਲਾਜ ਕਰਾਉਣ ਨੂੰ ਤੇਰੀ ਮਾਂ ਕੋਲ ਬਥੇਰੇ ਪੈਸੇ ਨੇ ਉਹਨੇ ਕਿੱਥੇ ਲੈ ਕੇ ਜਾਣੇ ਨੇ ਉਹ ਕਰਾਉ ਤੇਰਾ ਇਲਾਜ ਨਾ ਮੈਨੂੰ ਮਾਂ ਦੀ ਲੋੜ ਹੈ ਅਤੇ ਨਾ ਤੇਰੀ ਬਸ ਮੈਨੂੰ ਜ਼ਹਿਰ ਦਾ ਟੀਕਾ ਲਵਾ ਦੇ ਕਿ ਮੈਂ ਕਿਉਂ ਲਵਾਵਾਂ ਕੱਲ੍ਹ ਤੇਰੀ ਮਾਂ ਮੈਨੂੰ ਫਸਾ ਦੂਗੀ ਜੇਲ੍ਹ 'ਚ ਬਿਠਾ ਦੂ ਤਾਂ ਨਿੱਕੀ ਸਹੀ ਉਹ ਕਹਿੰਦੀ ਸੀ ਜਿਹਨੇ ਸੁੱਖ ਦੇਣਾ ਹੁੰਦਾ ਉਹ ਘੱਟ ਜ਼ਮੀਨ ਨਾਲ ਵੀ ਦੇ ਦਿੰਦਾ ਤੁਹਾਡੇ ਕੋਲ ਇੰਨੀ ਜ਼ਮੀਨ ਹੋਣ ਦੇ ਬਾਵਜੂਦ ਮੇਰੇ ਇਲਾਜ ਲਈ ਪੈਸੇ ਨਹੀਂ ਹੈਗੇ ਬਹੁਤ ਮਿਹਨਤ ਕਰਕੇ ਕੀਤਾ ਹੋਇਆ ਇਕੱਠਾ ਪੈਸਾ ਕੁਝ ਚੋਰੀਆਂ ਠੱਗੀਆਂ ਕਰਕੇ ਨਹੀਂ ਕੀਤਾ ਹੋਇਆ ਜਿਹੜਾ ਡਾਕਟਰ ਨੂੰ ਲੁਟਾਈ ਜਾਵਾਂ ਚੱਲ ਫਿਰ ਕੋਈ ਨਾ ਰੱਖ ਸਾਂਭ ਕੇ ਆਪਣਾ ਪੈਸਾ ਜੇ ਤੂੰ ਮੇਰਾ ਇਲਾਜ ਹੀ ਨਹੀਂ ਕਰਾ ਸਕਦਾ ਤਾਂ ਤੇਰੇ ਵਰਗੇ ਦੇ ਘਰ ਰਹਿ ਕੇ ਵੀ ਕੀ ਕਰਨਾ ਮੈਂ ਤੈਨੂੰ ਨਾ ਹਏ ਸਮਝਾਂ ਆਈਆਂ ਮੇਰੀਆਂ ਨਾ ਤੂੰ ਕਦਰਾਂ ਪਾਈਆਂ ਤੈਨੂੰ ਨਾ ਹਏ ਸਮਝਾਂ ਆਈਆਂ ਮੇਰੀਆਂ ਨਾ ਤੂੰ ਕਦਰਾਂ ਪਾਈਆਂ ਮੇਰੇ ਵਾਂਗੂ ਤੂੰ ਨਾ ਸੋਵੇਂ ਰਾਤ ਨੂੰ ਉੱਠੇ ਉੱਠ ਕੇ ਰੋਵੇਂ ਮੇਰੇ ਵਾਂਗੂ ਤੂੰ ਨਾ ਸੋਵੇਂ ਰਾਤ ਨੂੰ ਉੱਠੇ ਉੱਠ ਕੇ ਰੋਵੇਂ ਨਾ ਕਿਸੇ ਨੂੰ ਦਿਲ ਤੋਂ ਜਾਵੇਂ
ਰਾਣੋ ਪੁੱਤ ਤੂੰ ਬਿਨਾਂ ਦੱਸੀ ਆ ਗਈ। ਦੱਸਣ ਨੂੰ ਕੁਛ ਹੈ ਵੀ ਨਹੀਂ ਸੀ ਬੇਬੇ, ਦੱਸਦੀ ਵੀ ਕੀ। ਦਿਲ ਨਾ ਛੱਡਿਆ ਕਰ ਪੁੱਤ, ਠੀਕ ਹੋ ਜਾਏਂਗੀ ਤੂੰ। ਬੇਬੇ ਮੈਂ ਬਿਮਾਰੀ ਕਰਕੇ ਦੁਖੀ ਨਹੀਂ, ਤੇਰੇ ਜਵਾਈ ਦੇ ਤਾਨਿਆਂ ਮਿਹਣਿਆਂ ਕਰਕੇ ਦੁਖੀ ਨਹੀਂ। ਕਹਿੰਦਾ ਮੈਂ ਨਹੀਂ ਕਰਾ ਸਕਦਾ ਤੇਰਾ ਇਲਾਜ, ਆਪਣੇ ਮਾਂ ਦੇ ਘਰ ਚਲੀ ਜਾ। ਕੋਈ ਨਹੀਂ ਪੁੱਤ, ਪਹਿਲੀ ਤੂੰ ਆਉਣਾ ਸੀ ਅੱਜ, ਤੂੰ ਦੱਸਿਆ ਨਹੀਂ। ਨਿੱਕੀ ਭਾਵੇਂ ਤੂੰ ਮੇਰੇ ਨਾਲੋਂ ਨਿੱਕੀ ਹੈ, ਪਰ ਤੂੰ ਗੱਲਾਂ ਮੇਰੇ ਨਾਲੋਂ ਵੱਡੀਆਂ ਕਰਦੀ ਸੀ। ਭੈਣ ਸਮਝੀ ਨਹੀਂ ਤੂੰ ਕੀ ਕਹਿ ਰਹੀ ਹੈ। ਤੇਰੀ ਕਹੀ ਇੱਕ ਇੱਕ ਗੱਲ ਸੱਚ ਨਿਕਲ ਗਈ। ਮੈਂ ਤਾਂ ਅਮੀਰ ਘਰੇ ਵਿਆਹ ਕਰਾਇਆ ਸੀ, ਪਰ ਉਹ ਤਾਂ ਦਿਲ ਦੇ ਬਹੁਤ ਗਰੀਬ ਨਿਕਲੇ। ਕਾਸ਼ ਮੈਂ ਵੀ ਤੇਰੇ ਵਾਂਗੂ ਕਿਸੇ ਗਰੀਬ ਮੁੰਡੇ ਨਾਲ ਪਿਆਰ ਕੀਤਾ ਹੁੰਦਾ, ਅੱਜ ਮੇਰਾ ਇਹ ਹਾਲ ਨਹੀਂ ਹੋਣਾ ਸੀ। ਬੇਬੇ ਭੈਣ ਕੀ ਕਹਿ ਰਹੀ ਹੈ, ਮੇਰੇ ਕੋਲ ਸਮਝ ਨਹੀਂ ਆ ਰਿਹਾ। ਜੀਜੇ ਨੇ ਕੁਛ ਕਿਹਾ ਤਾਂ ਨਹੀਂ ਇਹਨੂੰ? ਆਹੋ ਉਹੀ ਆ ਹਰਾਮਜ਼ਾਦਾ ਜਿਹੜੇ ਮੇਰੀ ਧੀ ਦਾ ਲਹੂ ਪੀਂਦਾ, ਨਿੱਕੀ ਵਾਸਤੇ ਕਹਿੰਦਾ ਰਿਸ਼ਤਾ ਨਾ ਦੇਖ, ਮੇਰੇ ਨਾਲ ਤੋਰ ਦੇ। ਬੇਬੇ ਤੂੰ ਇਹ ਗੱਲ ਮੈਨੂੰ ਪਹਿਲਾਂ ਕਿਉਂ ਨਹੀਂ ਦੱਸੀ? ਪੁੱਤ ਦੱਸਣਾ ਤਾਂ ਮੈਂ ਅੱਜ ਵੀ ਨਹੀਂ ਸੀ ਚਾਹੁੰਦੀ, ਪਰ ਮੈਥੋਂ ਗੁੱਸੇ 'ਚ ਦੱਸਿਆ ਗਿਆ। ਬੇਬੇ ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਉਹ ਬਹੁਤ ਲਾਲਚੀ ਹੈ, ਪਰ ਤੇਰੀ ਅੱਖਾਂ 'ਚ ਪੱਟੀ ਬੰਨੀ ਹੋਈ ਸੀ। ਮੈਨੂੰ ਤਾਂ ਇਹ ਸੀ ਵੀ ਮੇਰੇ ਪੁੱਤ ਹੈ ਨਹੀਂ, ਇਹ ਮੇਰਾ ਪੁੱਤ ਬਣ ਕੇ ਰਹੂਗਾ, ਪਰ ਇਹ ਤਾਂ ਦੁਸ਼ਮਣਾਂ ਤੋਂ ਵੀ ਵੱਧ ਨਿਕਲਿਆ। ਬੇਬੇ ਨਿੱਕੀ ਦਾ ਵਿਆਹ ਉਸ ਮੁੰਡੇ ਨਾਲ ਕਰ ਦੇ ਜਿਹਨੂੰ ਇਹ ਪਸੰਦ ਕਰਦੀ ਹੈ, ਉਹ ਇਹਨੂੰ ਬਹੁਤ ਖੁਸ਼ ਰੱਖੂਗਾ। ਹਾਂ ਪੁੱਤ ਮੈਂ ਵੀ ਇਹੀ ਸੋਚਿਆ ਵੀ ਨਿੱਕੀ ਦਾ ਵਿਆਹ ਕਰਕੇ ਉਹਨੂੰ ਇੱਥੇ ਰੱਖ ਲਾਂਗੇ। ਨਾਲੇ ਬੇਬੇ ਮੇਰੇ ਇਲਾਜ 'ਤੇ ਪੈਸੇ ਨਾ ਖਰਚ ਕਰੀ, ਮੈਂ ਬਚਣਾ ਤਾਂ ਹੈ ਨਹੀਂ, ਅਤੇ ਨਾਲੇ ਸਾਰੀ ਜ਼ਮੀਨ ਨਿੱਕੀ ਦੇ ਨਾਮ ਹੀ ਕਰਦੀ। ਨਹੀਂ ਨਹੀਂ ਭੈਣੇ ਆਪਾਂ ਤੇਰਾ ਇਲਾਜ ਕਰਵਾਵਾਂਗੇ, ਭਾਵੇਂ ਸਾਨੂੰ ਸਾਰੀ ਜ਼ਮੀਨ ਵੇਚਣੀ ਪਵੇ, ਮੇਰੇ ਲਈ ਜ਼ਮੀਨ ਨਹੀਂ ਰਿਸ਼ਤੇ ਜ਼ਰੂਰੀ ਨੇ। ਪੁੱਤ ਪੁੱਛ ਲੈ ਤੂੰ ਉਹ ਮੁੰਡੇ ਨੂੰ, ਜੇ ਵਿਆਹ ਲਈ ਮੰਨ ਲਊ ਮੈਂ ਉਹਦੇ ਪੈਰੀ ਹੱਥ ਲੈ ਕੇ ਉਹ ਤੋਂ ਗਲਤੀ ਮੰਨ ਲਊਂਗੀ। ਬੇਬੇ ਮੈਨੂੰ ਪੂਰਾ ਵਿਸ਼ਵਾਸ ਹੈ ਆਪਣੇ ਪਿਆਰ 'ਤੇ, ਉਹ ਮੇਰੀ ਮਜਬੂਰੀ ਸੁਣ ਕੇ ਪਛਤਾ ਆਊਗਾ, ਨਾਲੇ ਉਹ ਇੰਨਾ ਵੀ ਮਾੜਾ ਨਹੀਂ ਹੈਗਾ ਕਿ ਤੇਰੇ ਤੋਂ ਪੈਰੀ ਹੱਥ ਲਵਾਵੇ। ਹੈਲੋ। ਹੈਲੋ ਹਾਂਜੀ ਕੌਣ? ਅੱਛਾ ਹੁਣ ਤੁਸੀਂ ਮੇਰੀ ਆਵਾਜ਼ ਵੀ ਨਹੀਂ ਪਹਿਚਾਣਦੇ? ਮੇਰੀ ਮੈਰਿਜ ਹੋ ਚੁੱਕੀ ਆ, ਅੱਜ ਤੋਂ ਬਾਅਦ ਮੈਨੂੰ ਕਾਲ ਨਾ ਕਰੀ। ਵਾਹ ਮੈਂ ਅੱਜ ਤੱਕ ਤੇਰੇ ਪਿੱਛੇ ਕੁਵਾਰੀ ਬੈਠੀ ਹਾਂ ਅਤੇ ਤੂੰ ਵਿਆਹ ਵੀ ਕਰਵਾ ਲਿਆ, ਬਹੁਤ ਵਧੀਆ ਕੀਤਾ ਮੇਰੇ ਨਾਲ। ਉਹ ਤੇਰੇ ਲਈ ਤਾਂ ਮੈਂ ਸੱਤ ਜਨਮ ਵੀ ਕੁਆਰਾ ਰਹਿਣ ਨੂੰ ਤਿਆਰ ਹਾਂ, ਤੂੰ ਇਸ ਜਨਮ ਦੀ ਗੱਲ ਕਰਦੀ ਹੈ। ਤੂੰ ਵਿਆਹ ਦਾ ਮਜ਼ਾਕ ਕਰਦਾ ਸੀ? ਓਏ ਹਾਂ ਹਾਂ ਮੈਂ ਤਾਂ ਤੈਨੂੰ ਦੇਖਦਾ ਸੀ ਵੀ ਤੈਨੂੰ ਕਿੰਨਾ ਘੋਸਦਾ ਮੇਰੇ ਪਿਆਰ ਦੇ। ਹਾਏ ਸੱਚੀ ਤੂੰ ਤਾਂ ਮੇਰੀ ਜਾਨ ਹੀ ਕੱਟਦੀ ਸੀ। ਚੱਲ ਹੁਣ ਮਜ਼ਾਕ ਛੱਡ, ਮੇਰੀ ਗੱਲ ਧਿਆਨ ਨਾਲ ਸੁਣ। ਮੈਂ ਵੀ ਸਲਾਹ ਮੋਟੇ ਦਿਮਾਗ ਲਈ ਹਾਂ, ਆਪਦੀ ਪੈਰੇ ਆਪ ਹੀ ਕਹਾੜਾ ਮਾਰ ਲਿਆ, ਅੱਧੀ ਜ਼ਮੀਨ ਤਾਂ ਆਉਂਦੀ ਸੀ ਹੁਣ ਸਾਰੀ ਗਵਾ ਬੈਠਿਆ। ਆਹ ਫੜੋ ਥੋੜ੍ਹੀ ਰਿਪੋਰਟਾਂ, 40% ਬਿਲਕੁਲ ਸਹੀ ਆਈਆਂ ਨੇ, ਹੁਣ ਤੁਹਾਨੂੰ ਹੌਸਲਾ ਰੱਖਣ ਦੀ ਲੋੜ ਆ, ਤੁਸੀਂ ਜਮ੍ਹਾਂ ਸਹੀ ਹੋ ਜਾਓਗੇ। ਕਿਉਂ ਮੇਰੇ 'ਤੇ ਇੰਨਾ ਪੈਸਾ ਖਰਚ ਕਰ ਰਹੇ ਹੋ? ਮੈਨੂੰ ਪਤਾ ਮੈਂ ਨਹੀਂ ਬਚਣਾ। ਮੈਂ ਤੁਹਾਨੂੰ ਸਾਲੀ ਨਹੀਂ, ਮੈਂ ਤੁਹਾਨੂੰ ਆਪਣੀ ਵੱਡੀ ਭੈਣ ਸਮਝਦਾ, ਅਤੇ ਨਾਲੇ ਇੱਥੇ ਵਾਲੀ ਜ਼ਮੀਨ ਤਾਂ ਕੀ, ਜੇ ਮੈਨੂੰ ਲੋੜ ਪਈ ਤਾਂ ਮੈਂ ਆਪਦੀ ਉੱਥੇ ਵਾਲੀ ਜ਼ਮੀਨ ਵੀ ਵੇਚ ਕੇ ਲਾ ਦੂੰਗਾ, ਪਰ ਮੇਰੀ ਵੀ ਜਿੱਦ ਆ, ਮੈਂ ਬਿਮਾਰੀ ਨੂੰ ਹਰਾ ਕੇ ਸਾਹ ਲਾਉਂਗਾ। ਪ੍ਰਾਣੋ ਠੀਕ ਆ ਤੂੰ? ਲੱਗਦਾ ਭੁਲੇਖੇ ਨਾਲ ਤੁਸੀਂ ਗਲਤ ਘਰੇ ਆ ਗਏ,
तुसी अमीर लोग ते असी गरीब। मैं भलेखे नाल नहीं, मैं तुहानू लैण आया, चल मेरे नाल। मेरी भैन हुण किते नहीं जाऊगी, इत्थे रहेगी साडे नाल इसे घर च। निक्की तू ब्याह भी करा लिया? क्यों शौक लग गया? लगना भी सी, मेरे नाल ब्याह करा के सारी जमीन दे मालिक च बनना चाहुंदे सी तुसी। ओ मैं की करने तेरी जमीन, असी जद्दी सरदार हां, जद्दी सरदार। थू है तेरी एह जी सरदारी ते, जेड़ा अपनी घरवाली दा इलाज नहीं करा सकिया। जेड़े पैरी आया ना उसे पैरी वापस मुड़ जा, नहीं मुंह काला करके तोरूंगी। एक मिनट गल सुनो बड़िया सरदारा, अज तो आ गया इत्थे पर अज तो वाद ना दिखाई दे दी। गल सुन मेरी, जे निक्की दी आसपास देख लिया ना तां मेरे तो बुरा कोई नहीं, चाहे मेरी धमकी मन ला, चाहे मन ला सलाह। तेनू ये गल मैं कह सकता सी पर नहीं, राणो मेरी भैन आ, मैं सिर्फ तेनू इन्ना ही कहूंगा, तू उन्हू ले जा सकदा, ये हुण बिल्कुल ठीक आ, पर मेरी भैन नू हमेशा खुश रखी। मैनू माफ कर दो सारे, मैनू पैसे दा हंकार सी ते जमीन दा लालच, इस करके मैं रिश्तिआं नू समझ नहीं सकिया। राणो तू चल मेरे नाल, उस घर नू तेरी बहुत लोड़ आ। दोस्तों फिर देर किस गल दी, हुणे अपने डिस्क्रिप्शन दे विच जाओ ते उत्थे दित्ते मेरा लिंक ते क्लिक करके अपने मनपसंद दे कपड़े बहुत घट वस्ट दे विच हुणी ऑर्डर करो।